ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਸਾਡੀ ਸਾਈਟ ਸੀ ਕੈਜੂਅਲ ਤਾਰਾਗੜ੍ਹ। ਇਹਨਾਂ ਨੇ ਸਾਡੇ ਕੰਮ ਤੇ ਵਿਸ਼ਵਾਸ ਕੀਤਾ ਤੇ ਸਿਕਿਉਰਿਟੀ ਤੇ ਵਿਸ਼ਵਾਸ ਕੀਤਾ, ਇਸ ਲਈ ਸਾਨੂੰ ਕਾਲ ਆਈ ਕਿ ਸਾਡੀ ਸ਼ਾਪ ਤੇ ਆ ਕੇ ਸਿਕਿਉਰਿਟੀ ਅਲਾਰਮ ਸਿਸਟਮ ਲਗਾਓ। ਅਸੀਂ ਇਹਨਾਂ ਦੀ ਸ਼ਾਪ ਤੇ ਜਾ ਕੇ ਸਿਕਿਉਰਿਟੀ ਦਾ ਸਿਕਿਉਰਿਟੀ ਸਿਸਟਮ ਲਗਾਇਆ ਗਿਆ। ਮੇਨ ਸਿਕਿਉਰਿਟੀ ਦਾ ਵਾਈਫਾਈ ਪਲੱਸ ਸਿਮ ਵਾਲਾ ਪੈਨਲ ਲਗਾਇਆ ਗਿਆ। ਸ਼ਟਰ ਤੇ ਸ਼ਟਰ ਵਾਲਾ ਸੈਂਸਰ ਲਗਾਇਆ ਗਿਆ। ਡੋਰ ਸੈਂਸਰ ਲਗਾਇਆ ਗਿਆ। ਉਸ ਤੋਂ ਬਾਅਦ ਹਿਊਮਨ PIR ਸੈਂਸਰ ਲਗਾਇਆ ਗਿਆ ਕਿ ਜੋ ਕਿ ਅਨਆਥੋਰਾਈਜ਼ਡ ਐਂਟਰੀ ਨੂੰ ਰੋਕੇਗਾ। ਐਮਰਜੈਂਸੀ ਬਟਨ ਲਗਾਇਆ ਗਿਆ ਕਿ ਜੋ ਅਨਆਥੋਰਾਈਜ਼ਡ ਐਂਟਰੀ ਨੂੰ ਰੋਕੇਗਾ। ਵਾਇਰਲੈਸ ਹੂਟਰ ਲਗਾਇਆ ਗਿਆ। ਸੋ ਤੁਸੀਂ ਵੀ ਚੋਰੀ ਤੋਂ ਬਚਣ ਲਈ ਆਲਵੇਜ਼ ਯੂਜ਼ ਸਿਕਿਉਰ ਸਿਕਿਉਰਿਟੀ ਸਿਸਟਮ। ਥੈਂਕ ਯੂ ਸੋ ਮਚ।